ਕਰਾਉਂਦੇ ਹਾਂ ਆਪਣਾ ਕਵਰ ਥੋੜ੍ਹਾ ਜਿਹਾ ਹੋਰ ਟੌਪਿਕ, ਸ਼ਾਇਦ ਤੁਹਾਡੀ ਹੈਲਪ ਹੋ ਜਾਵੇ ਕੈਮ ਦੀ। ਕੈਮ ਵਾਲੇ ਵੀਰ ਆਪਾਂ ਨੂੰ ਬਹੁਤ ਪੁੱਛਦੇ ਆ ਕਿ ਕੈਮ ਹੁੰਦੀ ਕੀ ਆ, ਹੈ ਨਾ ਗੋਪੀ, ਕੈਮ ਕੀ ਹੁੰਦੀ ਆ? ਪਹਿਲਾਂ ਤੁਹਾਨੂੰ ਹੁਣ ਗੋਪੀ ਨੇ ਪਿਛਲੇ ਵਲੌਗ ਦੇ ਵਿੱਚ ਦੱਸ ਦਿੱਤਾ ਵੀ ਸੀ ਦਾ ਜਿਹੜਾ ਲਾਈਸੈਂਸ ਹੈ ਜਾਂ ਸੀ ਈ ਦਾ ਲਾਈਸੈਂਸ ਹੈ ਕਿੱਦਾਂ ਕਵਰ ਹੁੰਦਾ ਆ, ਹੈ ਨਾ। ਉਹਨੇ ਆਪਣੀ ਸਟੋਰੀ ਇੰਨੀ ਵਧੀਆ ਦੱਸੀ ਕਿੱਦਾਂ ਕਿੱਦਾਂ ਇਹਨੇ ਗੋਪੀ ਨੇ ਕੰਮ ਕੀਤਾ, ਕਿੱਦਾਂ ਇਹਦਾ ਇੰਟਰਸਟ ਇੱਧਰ ਨੂੰ ਪਿਆ, ਹੈ ਨਾ। ਬਾਕੀ ਬਰੀਫ ਸਟੋਰੀ ਜਿਹੜੀ ਆ ਫਿਰ ਆਪਾਂ ਕਵਰ ਕਰੂੰਗੇ, ਪਰ ਜਿਹੜਾ ਅੱਜ ਆਪਾਂ ਕਵਰ ਕਰਨਾ ਆ ਕੈਮ ਦਾ। ਕੈਮ ਜਿਹੜਾ ਇੱਕ ਸਰਟੀਫਿਕੇਟ ਕਹਿੰਦੇ ਉਹਨੂੰ, ਸਰਤੀਦਾਂ ਉਹ ਕੁਆਲੀਫਿਕਸ ਆ ਉਹਦੇ ਮੁਤਰਿਸ਼ ਦਾ, ਸਰਤੀਦਾਂ ਐਪਟੀਟਿਊਡ ਦੇ ਮੁਤਰਿਸ਼ ਦਾ, ਸਹੀ ਹੈ ਜੀ। ਅਤੇ ਸੀ ਕਿਊ ਐਮ ਹੁੰਦਾ ਸੀ ਪਹਿਲਾਂ, ਸੀ ਕਿਊ ਐਮ ਵੀ ਕਹਿੰਦੇ ਉਹਨੂੰ ਅਤੇ ਕੈਮ ਵੀ ਕਹਿੰਦੇ ਆ, ਸੀ ਏ ਐਮ, ਠੀਕ ਹੈ ਜੀ, ਉਹਨੂੰ ਕੈਮ ਕਹਿੰਦੇ ਇੱਥੇ ਆਪਣੇ ਪੁਰਤਗਾਲ ਦੇ ਵਿੱਚ, ਜਿਹਨੂੰ ਕੋਡ 95 ਕਹਿ ਦਿੰਦੇ ਆ ਹੋਰ ਕੰਟਰੀ, ਜਿੱਥੇ ਜਿੱਦਾਂ ਆਪਣਾ ਪੋਲੈਂਡ ਹੋ ਗਿਆ ਜਾਂ ਫਿਰ ਆਪਣਾ ਪਿੱਛੇ ਵੀ ਕੋਡ 95 ਲਿਖਿਆ ਹੁੰਦਾ, ਇੰਗਲੈਂਡ 'ਚ ਵੀ ਕੋਡ 95 ਕਹਿੰਦੇ ਇਹਨੂੰ, ਅਤੇ ਸਪੇਨ ਦੇ ਵਿੱਚ ਕਾਪ ਕਹਿੰਦੇ ਇਹਨੂੰ, ਸੀ ਏ ਪੀ। ਹਰੇਕ ਕੰਟਰੀ ਦੇ ਵਿੱਚ ਵੱਖਰਾ ਨਾਂ ਆ ਅਤੇ ਮੋਟਿਵ ਸੇਮ ਆ ਕਿ ਇਹਦਾ ਮੋਟਿਵ ਇਹ ਆ ਵੀ ਜਦੋਂ ਬੰਦਾ ਲਾਈਸੈਂਸ ਕਰਦਾ ਆ ਉਹਨੂੰ ਗੱਡੀ ਚਲਾਉਣੀ ਆ ਜਾਂਦੀ ਹੈ, ਉਹਨੂੰ ਗੱਡੀ ਚਲਾਉਣ ਦਾ ਮਤਲਬ ਟ੍ਰੇਨਿੰਗ ਦਿੰਦੇ ਆ ਸਕੂਲ ਦੇ ਵਿੱਚ, ਫਿਰ ਉਹਦਾ ਟੈਸਟ ਲੈਂਦੇ, ਉਹ ਬੰਦਾ ਪਾਸ ਹੋ ਜਾਂਦਾ। ਜਿਹਦੇ ਵਿੱਚ ਸਟੈਪ ਬਾਏ ਸਟੈਪ, ਜਿੱਦਾਂ ਮੰਨ ਲਓ ਤੁਸੀਂ ਕਾਰ ਛੋਟੀ ਦਾ ਕਰਦੇ ਆ ਪਹਿਲਾਂ, ਫਿਰ ਵੱਡੇ ਟਰਾਲੇ ਦਾ ਜਿੱਦਾਂ ਟਰੱਕ ਦਾ ਲਿੰਟ ਕਰਦੇ ਆ, ਜਿਹੜਾ ਸੀ ਆਉਂਦਾ ਆ ਡੱਬਾ ਜਿਹਾ, ਫਿਰ ਤੁਸੀਂ ਸੀ ਈ ਦਾ ਕਰਦੇ ਆ। ਸੀ ਈ ਜਿਹੜਾ ਹੁੰਦਾ ਆ ਉਹ ਟਰੈਕਟਰ ਐਂਡ ਟ੍ਰੇਲਰ, ਟਰੈਕਟਰ ਐਂਡ ਟ੍ਰੇਲਰ ਤੋਂ ਕਰਨ ਤੋਂ ਬਾਅਦ 'ਚ ਫਿਰ ਤੁਸੀਂ ਪ੍ਰੋਫੈਸ਼ਨਲ ਜਿਹਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਆ ਉਹਨੂੰ ਕਹਿੰਦੇ ਆ ਕੈਮ, ਜਿਹਦੇ ਸਰਟੀਫਿਕੇਟ ਤੋਂ ਬਿਨਾਂ ਤੁਸੀਂ ਗੱਡੀ ਨਹੀਂ ਚਲਾ ਸਕਦੇ। ਹਾਂਜੀ, ਇਹਨੂੰ ਕਰਨ ਦੇ ਲਈ ਜਦੋਂ ਬੰਦਾ ਨਵਾਂ ਬੰਦਾ ਕਰਦਾ ਆ, ਨਵਾਂ ਬੰਦਾ ਜਿੱਦਾਂ ਜਿਹੜਾ ਕਰਦਾ ਹੈ ਨਵੇਂ ਫਰੈਸ਼ ਲਾਈਸੈਂਸ ਜਿਹੜਾ ਹੁੰਦਾ ਨਾ, ਉਹ ਬੰਦਾ ਜਦੋਂ ਕਵਰ ਕਰਦਾ ਆ ਲਾਈਸੈਂਸ ਲੈਣ ਤੋਂ ਬਾਅਦ 'ਚ, ਉਹਨੂੰ 140 ਘੰਟੇ ਦੀ ਕਲਾਸ ਕਵਰ ਕਰਨੀ ਪੈਂਦੀ ਹੈ, ਜਿਹਦੇ ਵਿੱਚ ਤੁਹਾਨੂੰ ਸਟੈਪ ਬਾਏ ਸਟੈਪ ਸਾਰਾ ਕੁਝ ਦੱਸਦੇ ਆ। ਕੈਟਾਗਰੀਜ਼ ਦੇ ਵਿੱਚ ਵੰਡਿਆ ਹੋਇਆ ਇਹਨੂੰ ਵੀ, ਜਿੱਦਾਂ ਸੀ ਜਿਹੜਾ ਮਕੈਨਿਕ ਆ ਨਾ, ਮਕੈਨਿਕਲ ਜਿਹਨੂੰ ਟੈਸਟ ਕਹਿੰਦੇ, ਸੀ ਕਰਨ ਤੋਂ ਪਹਿਲਾਂ ਜਿਹੜਾ ਤੁਹਾਡਾ ਥਿਊਰੀ ਹੁੰਦਾ ਆ ਉਹ ਮਕੈਨਿਕ ਦਾ ਹੁੰਦਾ, ਸਿਮਿਲਰ ਆਉਂਦਾ ਇਹਦੇ ਵਿੱਚ ਵੀ ਕੈਮ ਦੇ ਸਰਟੀਫਿਕੇਟ ਦੇ ਇਨਫੋਰਮੇਸ਼ਨ ਦੇ ਵਿੱਚ ਵੀ, ਪਰ ਥੋੜ੍ਹਾ ਜਿਹਾ ਇਹ ਬਰੀਫਲੀ ਆ, ਜਿੱਦਾਂ ਥੋੜ੍ਹੀ ਡੀਪ ਇਨਫੋਰਮੇਸ਼ਨ ਹੋਊਗੀ ਇਹਦੇ ਵਿੱਚ। ਅਤੇ ਇਹਦੇ ਵਿੱਚ ਜਿੱਦਾਂ ਦੇਖੋ ਜੀ, 1200 ਤੋਂ ਲੈ ਕੇ 4000 ਕੁਸ਼ਚਨ ਹੁੰਦੇ ਆ ਜਿਨ੍ਹਾਂ ਦੀ ਤਿਆਰੀ ਕਰਨੀ ਹੁੰਦੀ। ਡਰਿਓ ਨਾ ਤੁਸੀਂ, ਆਪਣੇ ਕੋਲ ਇੱਦਾਂ ਆ ਵੀ ਜਿਹੜਾ 4000 ਤੋਂ 1200 ਤੋਂ 4000 ਕੁਸ਼ਚਨ ਹੁੰਦੇ ਆ ਜਿਨ੍ਹਾਂ ਦੀ ਆਪਾਂ ਨੂੰ ਤਿਆਰੀ ਕਰਨੀ ਪੈਂਦੀ ਹੈ। ਪਰ ਜੇ ਤੁਸੀਂ ਜਿਹੜੇ 1200 ਕੁਸ਼ਚਨ ਆ, ਜਾਂ ਫਿਰ ਤੁਸੀਂ ਲਾ ਲਓ ਵੀ 500 ਕੁਸ਼ਚਨ ਆ ਜਿਹੜੇ ਆਪਾਂ ਨੂੰ ਇੰਪੋਰਟੈਂਟ ਕੁਸ਼ਚਨ ਨਹੀਂ ਹੁੰਦੇ ਸੀ ਜਦੋਂ ਆਪਾਂ ਪਹਿਲਾਂ ਸਕੂਲਾਂ ਦੇ ਵਿੱਚ ਪੜ੍ਹੀਦਾ ਸੀਗਾ, ਟਿਊਸ਼ਨ ਅਤੇ ਕਲਾਸ 'ਚ ਤਾਂ ਕਿਤਾਬ ਸਾਰੀ ਪੜ੍ਹਨੀ ਪੈਂਦੀ ਸੀ ਅਤੇ, ਹੈ ਨਾ ਗੋਪੀ, ਤੇਰੇ ਟਾਈਮ ਵੀ ਇੱਦਾਂ ਹੀ ਸਕੂਲ 'ਚ? ਯਾਰ ਸਾਡੇ ਟਾਈਮ 'ਚ ਇੱਦਾਂ ਹੁੰਦਾ ਸੀਗਾ ਵੀ ਅਸੀਂ ਨਾ ਕਿਤਾਬ ਪੜ੍ਹਨੀ ਆ, ਫਿਰ ਗਾਈਡਾਂ ਲੈ ਲੈਣੀਆਂ, ਹੈ ਨਾ, ਜਿੱਦਾਂ ਹੈ ਨਾ ਗਾਈਡਾਂ ਲੈ ਲੈਣੀਆਂ, ਮੈਥ ਦੀ ਹੋ ਗਈ, ਹੋਰ ਕੋਈ ਵੀ ਜਿੰਨੇ ਸਿਲੇਬਸ ਆ, ਉਹ ਗਾਈਡ ਦੇ ਵਿੱਚ ਵੀ ਦੋਵੇਂ ਹੋਣੇ, ਆਪਣੇ ਟਿਊਸ਼ਨ ਜਦੋਂ ਲੱਗਣਾ ਟੀਚਰ ਕੋਲ,
ਉਹ ਨਾ ਇੰਪੋਰਟੈਂਟ ਕੁਐਸਚਨ ਨੋਟ ਕਰਾ ਦੇਣੇ ਸਾਨੂੰ, ਹੈ ਨਾ, ਉਹ ਇੰਪੋਰਟੈਂਟ ਕੁਐਸਚਨ ਦੀ ਹੀ ਤਿਆਰੀ ਕਰ ਰਹੇ, ਉਹਨਾਂ ਵਿੱਚੋਂ ਹੀ ਪੇਪਰ ਆਉਂਦਾ ਹੁੰਦਾ ਹੈ। ਉਹੀ ਚੀਜ਼ ਆਪਣੇ ਕੋਲ ਹੈ ਮੇਰੀ ਜਾਨ, ਆਪਣੇ ਕੋਲ PDF ਆਪਾਂ ਤਿਆਰ ਕੀਤੀ ਹੈ, ਜਿਹਨੂੰ ਕਿ ਆਪਾਂ ਇੰਪੋਰਟੈਂਟ ਕੁਐਸਚਨ ਹੈ ਜਿਹੜੇ ਆਪਾਂ ਆਪਣੇ ਸਾਰਿਆਂ ਦੀ PDF ਬਣਾ ਕੇ ਰੱਖੀ ਹੈ ਕੈਟਾਗਰੀ ਵਾਈਜ਼। ਅਤੇ ਜੇ ਤੁਸੀਂ ਮੇਰੀ ਜਾਨ ਉਹਦੀ ਤਿਆਰੀ ਕਰ ਲੈਂਦੇ ਹੋ ਨਾ, ਤੁਸੀਂ ਪਾਸ ਹੋ ਜਾਂਦੇ ਹੋ, ਪਾਸ ਡੈਫੀਨੇਟਲੀ ਪਾਸ ਹੁੰਦੇ ਹਾਂ। ਮੈਂ ਖੁਦ ਤਿਆਰੀ ਕੀਤੀ ਹੈ, ਗੋਪੀ ਨੇ ਤਿਆਰੀ ਕੀਤੀ ਹੈ, ਹੋਰ ਮੇਰੀਆਂ ਮੇਰੇ ਵੀਰ ਜਿੰਨੇ ਵੀ ਆ ਰਹੇ ਆ ਨਾ ਗੋਪੀ, ਪਾਸ ਹੋਇਆ ਦੇਖ ਲਓ, ਸਾਰੇ ਦੇ ਸਾਰੇ ਜਿੰਨੇ ਮੁੰਡੇ ਆਪਣੇ ਉਹਨਾਂ ਨੇ ਉਸ ਤੋਂ ਤਿਆਰੀ ਕੀਤੀ ਹੈ ਨਾ, ਸਾਰੇ ਦੇ ਸਾਰੇ ਪਾਸ ਹੋਏ ਆ। ਹਾਂਜੀ, ਅਤੇ ਜੇ ਤੁਸੀਂ ਉਹਦੀ ਤਿਆਰੀ ਕਰਦੇ ਆ ਤੁਸੀਂ ਪਾਸ ਹੋ ਜਾਂਦੇ ਆ, ਠੀਕ ਹੈ ਜੀ। ਅਤੇ ਡਰਨ ਦੀ ਲੋੜ ਨਹੀਂ, ਕਈ ਵੀਡੀਓ ਦੇ ਵਿੱਚ ਦੱਸਦੇ ਆ ਵੀ 5000 ਕੁਐਸਚਨ ਆਉਂਦਾ ਆ ਜੀ, ਉਹਦੀ ਤਿਆਰੀ ਕਰਨੀ ਪੈਂਦੀ, ਤੁਹਾਨੂੰ ਡਰਾਉਂਦੇ ਆ, ਡਰਨਾ ਨੀਗਾ ਤੁਸੀਂ। ਅਤੇ ਇਹ ਮਤਲਬ ਕਿ ਤੁਸੀਂ ਬੁੱਕ ਥੋੜ੍ਹਾ ਪੜ੍ਹਨੀ ਹੁੰਦੀ ਯਾਰ, ਤੁਸੀਂ ਇੰਪੋਰਟੈਂਟ ਕੁਐਸਚਨ ਪੜ੍ਹਨੇ ਹੁੰਦੇ ਜਿਹੜੇ ਜਿਹੜੇ ਉੱਥੇ ਆਉਣੇ ਆ। ਮੰਨ ਲਓ ਵੀ 400-500 ਕੁਐਸਚਨ ਉਹਨੂੰ ਯਾਦ ਕਰ ਲਿਆ, ਹੈ ਨਾ, ਕਿਉਂਕਿ ਰਿਪੀਟਡ ਆ ਸਾਰੇ ਕੁਐਸਚਨ, ਰਿਪੀਟਡ ਆ, ਘੁਮਾ ਫਿਰਾ ਕੇ ਸੇਮ ਹੀ ਗੱਲ ਪੁੱਛੀ ਆ। ਜੇ ਤੁਸੀਂ ਇੱਕ ਵਾਰੀ 100 ਕੁ ਕੁਐਸਚਨਾਂ ਨੂੰ ਯਾਦ ਕਰ ਲੈਣਾ, ਤੁਹਾਨੂੰ ਆਪਣੇ ਪਤਾ ਲੱਗ ਜਾਂਦਾ ਅਗਲਾ ਵੀ ਕੁਐਸਚਨ ਯਾਰ ਸੇਮ ਹੀ ਆ, ਆਂਸਰ ਵੀ ਸੇਮ ਹੀ ਹੁੰਦਾ, ਘੁਮਾ ਫਿਰਾ ਕੇ ਬਣਾ ਪੁੱਛਿਆ ਹੁੰਦਾ ਬਸ। ਤਾਂ ਕਰਕੇ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹੂੰਗਾ ਵੀ ਥੋੜ੍ਹਾ ਜਿਹਾ ਮੇਰੇ ਵੀਰ ਬੇਸਿਕ ਜਿਹੜੀ ਨਾ ਪੁਰਤਗੀਸ਼ੀ ਤੁਸੀਂ ਸਿੱਖੋ, ਇਸ ਕਰਕੇ ਨਹੀਂ ਵੀ ਪਾਸ ਹੋਣ ਲਈ, ਪਾਸ ਤੁਸੀਂ ਰੱਟੇ ਮਾਰ ਕੇ ਹੋਣਾ ਮੇਰੇ ਵਾਂਗੂ, ਹੈ ਨਾ ਗੋਪੀ। ਗੋਪੀ ਨੇ ਤਾਂ ਸਾਰੇ ਯਾਦ ਕੀਤੇ ਸੀ, ਮੈਂ ਰੱਟਾ ਮਾਰਿਆ ਸੀ ਭਰਾਵਾ, ਤੁਸੀਂ ਗੋਪੀ ਨੂੰ ਨਹੀਂ, ਮੈਂ ਕਹਿੰਦਾ ਗੋਪੀ ਇੰਟੈਲੀਜੈਂਟ ਮੁੰਡਾ ਆ ਕਿ ਨਹੀਂ। ਮੈਂ ਹੁਣ ਮੈਂ ਤਾਂ ਰੱਟੇ ਮਾਰੇ ਸੀਗੇ। ਅਤੇ ਬਾਕੀ ਮੇਰੇ ਵੀਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਸਾਰੇ ਜਣਿਆਂ ਨੂੰ ਕੰਨ ਖੋਲ੍ਹ ਕੇ ਸੁਣ ਲਓ, ਕਿਉਂਕਿ ਇਹ ਗੱਲ ਦੀ ਆਪਾਂ ਨੂੰ ਦੇਖਣ 'ਚ ਮਿਲ ਰਹੀ ਹੈ ਪ੍ਰੈਕਟੀਕਲੀ, ਅਤੇ ਇਹਦੀ ਪ੍ਰੋਬਲਮ ਵੀ ਬਹੁਤ ਆ ਰਹੀ ਹੈ। ਠੀਕ ਹੈ, ਆਪਣੇ ਵੀਰਾਂ ਨੇ ਲਾਇਸੈਂਸ ਕਰ ਲਿਆ, ਐਂਟਰ ਹੋ ਗਏ, ਹੈ ਨਾ। ਦੇਖੋ ਜੇ ਐਂਟਰ ਹੋ ਕੇ ਤੁਸੀਂ ਪਹਿਲੇ ਪੌੜੀ 'ਤੇ ਹੀ ਬੈਠਣਾ ਨਾ, 15-18 ਸੌ 2000 ਲੈਣਾ ਆ। ਦੇਖੋ ਜਿਹੜੀ ਤਨਖਾਹ ਆ ਇਹ ਫਿਕਸ ਨਹੀਂ ਗੀ, ਕਈ ਆਪਣੇ ਵੀਰ ਵੀਡੀਓ ਬਣਾ ਕੇ ਦੱਸਣ ਡੇ ਆ ਤਨਖਾਹ ਕਿੰਨੀ ਆ, ਫਲਾਨਾ ਢਿਮਕੜਾ, ਹੈ ਨਾ, ਉਹ ਕੰਪਨੀ ਦੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਡੀਮੋਟੀਵੇਟ ਸ਼ਾਇਦ ਹੋ ਸਕਦਾ ਕਰਦੇ ਹੋਣ, ਤੁਸੀਂ ਪਰਵਾਹ ਨਹੀਂ ਕਰਨੀ ਕਿਸੇ ਦੀ ਵੀ ਮੇਰੇ ਵੀਰ। ਜਿਹਦੇ ਲਈ ਜਿਹੜੇ ਬੰਦੇ ਨੇ ਤਾਂ ਦੇਖੋ, ਜਿਹੜਾ ਬੰਦਾ ਬਿਜ਼ਨਸਮੈਨ ਆ ਉਹ ਬੰਦਾ ਨਾ ਆਵੇ, ਕਰੀ ਗੋਪੀ ਯਾਰ, ਜਿਹੜੇ ਬੰਦੇ ਨੂੰ ਉੱਥੇ ਬੈਠਿਆਂ ਹੀ ਪੈਸੇ 4-5 ਹਜ਼ਾਰ ਯੂਰੋ ਬਣਦਾ ਆ ਉਹ ਬੰਦਾ ਨਾ ਆਵੇ ਵੀਰ, ਉਹਦੇ ਲਈ ਇਹ ਵੀਡੀਓ ਨਹੀਂ, ਨਾ ਹੀ ਉਹਦੇ ਲਈ ਇਹ ਬੰਦੇ ਲਈ ਕੰਮ ਬਣਿਆ ਆ। ਅਤੇ ਜਿਹੜੇ ਬੰਦੇ ਨੇ ਹੱਡ ਹਰਾਮ ਆ, ਜਿਹੜੇ ਬੰਦੇ ਨਹੀਂ ਕੰਮ ਕਰਨ ਵਾਲੇ, ਜਿਹੜੇ ਬੰਦੇ ਬਸ ਮੰਨ ਲਓ ਵੀ 15-16 ਸੌ ਬੈਠੇ ਬਿਠਾਏ ਮਿਲੀ ਜਾਂਦਾ ਉਹਨਾਂ ਨੂੰ, ਉਹਨਾਂ ਨੇ ਨਹੀਂ ਸੋਚਿਆ ਵੀ ਨਹੀਂ ਅੱਗੇ ਵਧਣਾ, ਫਿਰ ਉਹ ਉਹਨਾਂ ਦੇ ਲਈ ਨੀਗਾ, ਕਿਉਂਕਿ ਸਕਿੱਲਡ ਵਰਕ ਹੈ ਇਹ, ਕੋਈ ਇੱਦਾਂ ਨੀਗਾ ਵੀ ਆਪਾਂ ਬਸ ਲਾਇਸੈਂਸ ਲੈ ਲਿਆ, ਮਾੜੀ ਜਿਹੀ ਕਾਰ ਚਲਾ ਲਈ, ਚੱਲ ਬਈ ਕਹਾਣੀ ਖਤਮ, ਹੈ ਨਾ, ਅਤੇ ਆਪਣੀ ਸ਼ਿਫਟ ਲਾਈ ਅਤੇ 8-9 ਘੰਟੇ ਆਪਾਂ ਕੰਮ ਕੀਤਾ ਅਤੇ ਵਾਪਸ ਆ ਗਏ, ਹੈ ਨਾ। ਇੱਦਾਂ ਨੀਗਾ, ਇਹ ਕੰਮ ਹੈਗਾ ਪ੍ਰੋਫੈਸ਼ਨਲ, ਤਾਂ ਹੀ ਕਰਕੇ ਤੁਹਾਨੂੰ ਕੈਮ ਕਰਨੀ ਪੈਂਦੀ ਹੈ ਉਹਨੂੰ ਪ੍ਰੋਫੈਸ਼ਨਲੀ। ਤੁਹਾਨੂੰ ਦੱਸਦੇ ਆ ਵੀ ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਆ, ਕਿਹੜੀ ਕਿਹੜੀ ਚੀਜ਼ ਦਾ ਤੁਹਾਨੂੰ ਇਹਦੇ ਵਿੱਚ ਧਿਆਨ ਰੱਖਣਾ ਪੈਂਦਾ, ਜੇ ਐਕਸੀਡੈਂਟ ਹੋ ਜਾਵੇ, ਜਾਂ ਫਿਰ ਜਿਹੜਾ ਲਾਅ ਆ, ਜਾਂ ਤੁਸੀਂ ਮਤਲਬ ਕਿ ਮਤਲਬ ਸਾਰੇ ਸਾਰੇ ਚੀਜ਼ਾਂ ਦੇ ਬਾਰੇ ਤੁਹਾਨੂੰ ਐਨ ਪ੍ਰੋਪਰ
ਕੁਆਲੀਫਾਈਡ ਕਰਦੇ ਆ। ਕੁਆਲੀਫਾਈਡ ਹੋ ਕੇ ਹੀ ਤੁਸੀਂ ਟਰੱਕ ਚਲਾ ਸਕਦੇ ਆ, ਉੱਦਾਂ ਨਹੀਂ ਤਾਂ ਤੁਹਾਨੂੰ ਕਿਸੇ ਕੰਪਨੀ ਨੇ ਕੰਮ ਨਹੀਂ ਦੇਣਾ। ਨਹੀਂ ਤਾਂ ਉੱਦਾਂ ਜੇ ਤੁਸੀਂ ਟਰਾਲਾ ਫੜ ਕੇ ਚਲਾਉਂਦੇ ਫੜੇ ਜਾਂਦੇ ਆ ਤਾਂ ਤੁਹਾਨੂੰ ਫਿਰ ਉਹਦਾ ਬਹੁਤ ਵੱਡਾ ਫਾਈਨ ਆ, ਤੁਹਾਡਾ ਲਾਇਸੈਂਸ ਵੀ ਜ਼ਬਤ ਕਰ ਸਕਦੇ ਆ ਅਤੇ ਕੰਪਨੀ ਨੂੰ ਵੀ ਫਾਈਨ ਹੁੰਦਾ। ਇਸ ਕਰਕੇ ਕੰਪਨੀ ਕੋਈ ਵੀ ਤੁਹਾਨੂੰ ਕੰਮ ਨਹੀਂ ਦਿੰਦੀ। ਤੁਸੀਂ ਸੀ ਕਰਨ ਤੋਂ ਬਾਅਦ ਤੁਸੀਂ ਲਾਇਸੈਂਸ ਆਪਣਾ ਨਾ ਲੋਕਲ ਕੰਮ ਕਰ ਸਕਦੇ ਆ ਜਿੱਦਾਂ ਪੁਰਤਗਾਲ ਦੇ ਵਿੱਚ, ਪਰ ਤੁਸੀਂ ਇੰਟਰਨੈਸ਼ਨਲ ਨਹੀਂ ਕਰ ਸਕਦੇ। ਇਸ ਗੱਲ ਦਾ ਖਿਆਲ ਰੱਖਿਓ, ਜਿਹੜੇ ਵੀਰ ਨੇ ਇੰਟਰਨੈਸ਼ਨਲ ਕੰਮ ਕਰਨਾ ਆ, ਐਕਸਪੀਰੀਅੰਸ ਲੈਣਾ ਆ, ਉਹ ਮੇਰਾ ਵੀਰ ਇਸ ਬਾਰੇ ਧਿਆਨ ਦੇਵੇ। ਕੈਮ ਜਿਹੜਾ ਕੁਆਲੀਫਾਈਡ ਕਰਦਾ, ਤੁਹਾਨੂੰ ਸਿਖਾਉਂਦਾ, ਦੱਸਦਾ, ਸਾਰਾ ਤੁਹਾਨੂੰ ਪ੍ਰੋਫੈਸ਼ਨਲੀ ਡਰਾਈਵਰ ਬਣਾਉਂਦਾ। ਠੀਕ ਹੈ ਜੀ, ਇਹ ਤਾਂ ਹੋ ਗਈ ਕੈਮ, ਹੈ ਨਾ। ਬਾਕੀ ਦੂਜੀ ਗੱਲ ਇਹ ਆ ਵੀ ਇਹ ਕਿੰਨੇ ਪੈਸੇ ਲੱਗਦੇ ਆ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਚਾਨਣ ਪਾਉਂਦੇ ਹਾਂ। ਕਿੱਥੇ ਕਰਨਾ ਚਾਹੀਦਾ, ਕਿਹੜਾ ਸਕੂਲ ਅਸੀਂ ਰੈਕਮੈਂਡ ਕਰਦੇ ਹਾਂ ਤੁਹਾਨੂੰ ਕਰਨ ਲਈ, ਉਹਦੇ ਬਾਰੇ ਵੀ ਦੱਸਦੇ ਹਾਂ। ਠੀਕ ਹੈ ਜੀ, ਜਿਹੜਾ ਜਿਹੜਾ ਕੈਮ ਕਰਨ ਦਾ ਤਰੀਕਾ ਆ ਇਹ ਥੋੜ੍ਹਾ ਜਿਹਾ ਸੀ ਨਾਲੋਂ ਵੱਖਰਾ ਆ, ਕਿਉਂਕਿ ਇਹਦੇ ਵਿੱਚ 140 ਘੰਟੇ ਆ ਅਤੇ ਲੰਬਾ ਕੋਰਸ ਚੱਲ ਜਾਂਦਾ ਹੈ। ਅਤੇ ਜਿਹਦੇ ਵਿੱਚ ਤੁਸੀਂ ਜਿੱਦਾਂ ਮੰਨ ਲਓ ਤੁਸੀਂ ਕੰਮ ਕਰਦੇ ਹਾਂ ਕਿਸੇ ਕੰਪਨੀ 'ਚ ਜਾਂ ਕਿਸੇ ਰੈਸਟੋਰੈਂਟ 'ਚ ਜਿੱਥੇ ਵੀ ਤੁਸੀਂ ਕੰਮ ਕਰ ਰਹੇ ਹਾਂ, ਜੇ ਤੁਹਾਡੇ ਕੋਲੋਂ ਟਾਈਮ ਨਹੀਂ ਨਿਕਲਦਾ ਤੁਸੀਂ ਇਹਨੂੰ ਪਾਰਟ ਟਾਈਮ ਵੀ ਕਰ ਸਕਦੇ ਕੰਮ ਤੋਂ ਬਾਅਦ 'ਚ, ਜਿਹਨੂੰ ਜਿਹੜੀ ਕਿ ਸ਼ਾਮ ਨੂੰ ਕਲਾਸ ਸ਼ੁਰੂ ਹੁੰਦੀ ਹੈ, ਉਹ 4-4 ਘੰਟੇ ਦੀ ਕਲਾਸ ਹੁੰਦੀ ਆ ਅਤੇ 4 ਘੰਟੇ ਦੀ ਕਲਾਸ ਹੁੰਦੀ ਆ ਅਤੇ ਉਹਨੂੰ ਲਾ ਲਓ ਹਿਸਾਬ ਕਿ 2 ਮਹੀਨੇ ਲੱਗ ਜਾਂਦੇ ਉਹਨੂੰ ਕਵਰ ਕਰਦੇ ਹਨ, ਤੁਹਾਨੂੰ 2 ਮਹੀਨੇ ਆਰਾਮ ਨਾਲ ਲੱਗ ਜਾਣੇ। ਇਸ ਗੱਲ ਕਰਕੇ ਇਹ ਤੁਸੀਂ ਸੋਚਣਾ ਤੁਸੀਂ ਕਿਹੜਾ ਕਰਨਾ ਹੈ। ਅਤੇ ਦੂਸਰਾ ਆਪਸ਼ਨ ਇਹ ਆ ਵੀ ਜਿਹਦੇ ਵਿੱਚ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਲਾਸ ਲਾਉਣੀ ਆ, ਉਹ 22 ਦਿਨਾਂ 'ਚ ਕਵਰ ਹੋ ਜਾਂਦਾ ਹੈ ਨਾ, 20 ਤੋਂ 22 ਦਿਨਾਂ ਦੇ ਵਿੱਚ ਕਵਰ ਹੋ ਜਾਂਦਾ। ਉਹ ਤੁਸੀਂ ਇਹ ਦੇਖਣਾ। ਹੁਣ ਜੇ ਤੁਸੀਂ ਫਿਜ਼ੀਕਲ ਲਾਉਂਦੇ ਆ ਉਹਦੇ ਪੈਸੇ ਹੋਰ ਆ, ਅਤੇ ਇੱਕ ਹੋਰ ਤਰੀਕਾ ਆ ਔਨਲਾਈਨ ਕਰਨ ਦਾ। ਔਨਲਾਈਨ ਜਿੱਦਾਂ ਤੁਸੀਂ ਘਰ ਬੈਠ ਕੇ ਕਰ ਸਕਦੇ ਆ, ਉਹਨਾਂ ਤੁਹਾਨੂੰ ਸਕੈਜੂਲ ਦੇਣਾ ਕਿਹੜੀ ਕਿਹੜੀ ਟਾਈਮ 'ਤੇ ਔਨਲਾਈਨ ਕਲਾਸ ਹੋਣੀ, ਤੁਸੀਂ ਉਸ ਟਾਈਮ ਕਰ ਸਕਦੇ ਆ। ਹੁਣ ਆਪਾਂ ਆਉਂਦੇ ਹਾਂ ਫੀਸ 'ਤੇ। ਫੀਸ ਜਿਹੜੀ ਫਿਜ਼ੀਕਲ ਆ ਉਹਦੀ 550 ਤੋਂ ਲੈ ਕੇ 650 ਤੱਕ ਫਿਜ਼ੀਕਲ ਆਉਂਦੀ ਹੈ, ਕਈ 700 ਵੀ ਲਈ ਜਾਂਦੇ ਆ। ਹੁਣ ਡਿਪੈਂਡ ਕਰਦਾ ਜੇ ਲਿਸਬਨ 'ਚ ਕਰਦੇ ਤੁਹਾਨੂੰ ਇੰਨਾ ਖਰਚਾ ਆਉਂਦਾ 550 ਤੋਂ ਲੈ ਕੇ 650। ਅਤੇ ਜੇ ਤੁਸੀਂ ਔਨਲਾਈਨ ਕਰਦੇ ਆ ਜ਼ਿਆਦਾਤਰ 750 ਯੂਰੋ ਲੈ ਰਹੇ ਆ, ਹੋ ਸਕਦਾ ਤੁਹਾਡੇ ਕੋਲ 800 ਵੀ ਲੈ ਲੈਣ। ਠੀਕ ਹੈ ਜੀ, ਇਸ ਗੱਲ ਦਾ ਤੁਸੀਂ ਹੁਣ ਖੁਦ ਖਿਆਲ ਰੱਖਣਾ ਕਿਹੜਾ ਸਕੂਲ ਤੁਹਾਡੇ ਲਾਗੇ ਆ। ਬਾਕੀ ਨੈਗੋਸ਼ੀਏਟ ਨਹੀਂ ਕਰ ਸਕਦੇ ਤੁਸੀਂ, ਬਾਕੀ ਤੁਹਾਨੂੰ ਕੋਈ ਸਕੂਲ ਉੱਦਾਂ ਡਿਸਕਾਊਂਟ ਦੇ ਦੇਵੇ ਉਹ ਵੱਖਰੀ ਗੱਲ ਹੈ। ਨੈਗੋਸ਼ੀਏਸ਼ਨ ਨਹੀਂ ਕਰ ਸਕਦੇ ਤੁਸੀਂ, ਮੇਰੇ ਪੈਸੇ ਘੱਟ ਕਰਦੇ ਜਾਂ ਕਿੱਦਾਂ, ਹੈ ਨਾ। ਇਹ ਇਹਨਾਂ ਦਾ ਫਿਕਸ ਰੂਲ ਹੈ ਅਤੇ ਫਿਕਸ ਉਹਨਾਂ ਦਾ ਇੱਕ ਇਹਨਾਂ ਦਾ ਪ੍ਰਾਈਸ ਹੁੰਦਾ ਹੈ। ਜੇ ਕੋਈ ਪ੍ਰਮੋਸ਼ਨ ਚੱਲਦੀ ਹੋਵੇ ਉਹ ਵੱਖਰੀ ਗੱਲ ਹੈ, ਤੁਸੀਂ ਉਹਦੀ ਆਪਣੀ ਐਡਵਾਂਟੇਜ ਲੈ ਲਵੋ, ਪਰ ਜੇ ਨਾ ਚੱਲਦੀ ਹੋਵੇ ਤੁਸੀਂ ਕੋਈ ਨੈਗੋਸ਼ੀਏਟ ਨਹੀਂ ਕਰ ਸਕਦੇ ਪ੍ਰਾਈਸ। ਅਤੇ ਇਸ ਤੋਂ ਇਲਾਵਾ ਜਿਹੜਾ ਖਰਚਾ ਹੁੰਦਾ, ਦੇਖੋ ਜੀ ਕਲਾਸਾਂ ਕਵਰ ਹੋਣ ਤੋਂ ਬਾਅਦ 'ਚ ਉਹ ਹੁੰਦਾ ਐਗਜ਼ਾਮ ਦਾ। ਐਗਜ਼ਾਮ ਕਿੱਦਾਂ ਬੁੱਕ ਹੁੰਦਾ ਆ, ਜਦੋਂ ਤੁਸੀਂ ਕਲਾਸਾਂ ਕਵਰ ਕਰਦੇ ਆ ਨਾ, ਉਸ ਤੋਂ ਬਾਅਦ 'ਚ ਜਿਹੜਾ ਸਕੂਲ ਆ ਉਹ ਇਨਫੋਰਮ ਕਰਦਾ IMT ਨੂੰ। IMT ਜਿਹੜੀ ਹੈ ਇੱਥੇ ਪੁਰਤਗਾਲ ਦੇ ਵਿੱਚ, ਉਹਨੂੰ ਕਹਿੰਦੇ ਆ ਜਿਹੜੀ ਲਾਇਸੈਂਸ ਇਸ਼ੂ ਕਰਦੀ ਹੈ, ਉਹ ਡਿਪਾਰਟਮੈਂਟ ਜਿਹੜਾ ਸਰਕਾਰੀ ਡਿਪਾਰਟਮੈਂਟ ਹੈ ਉਹਨੂੰ IMT ਕਹਿੰਦੇ ਆ। ਠੀਕ ਹੈ ਜੀ, ਅਤੇ ਆਪਣੇ ਇੱਕ ਮਿੰਟ ਜੀ, ਆਹ ਆਪਣੀ ਰਡਾਰ ਲੰਘ ਰਹੇ ਹਾਂ ਆਪਾਂ, ਡੱਬੇ ਜੇ ਲਾਏ ਇਹਨਾਂ ਨੇ, ਫੋਟੋਆਂ ਖਿੱਚਣ ਲਓ। ਅਤੇ ਉਹਨੂੰ IMT ਕਹਿੰਦੇ ਆ, ਜਿੱਦਾਂ ਆਪਣੇ DVLA ਇੰਗਲੈਂਡ ਦੇ ਵਿੱਚ ਆ। ਹਾਂਜੀ,
ਤੇ ਇਦਾਂ ਹੀ ਇੱਥੇ IMT ਆ, ਤੇ ਉਹਨੂੰ ਸਕੂਲ ਇਨਫੋਰਮੇਸ਼ਨ ਭੇਜਦਾ ਵੀ ਇਸ ਬੰਦੇ ਨੇ ਸਾਡੇ ਕੋਲੋਂ ਇਸ ਦਿਨ ਤੋਂ ਲੈ ਕੇ ਇਸ ਦਿਨ ਤੱਕ ਕੋਰਸ ਕੰਪਲੀਟ ਕਰ ਲਿਆ ਕੈਮ ਦਾ। ਅਤੇ ਫਿਰ ਮੁੜ ਕੇ ਉਹ ਰਿਕੁਐਸਟ ਕਰਦੇ ਆ ਆਪਣੇ, ਉਹ ਰਿਕੁਐਸਟ ਕਰਦੇ ਆ ਇਗਜ਼ਾਮ ਦੀ ਡੇਟ ਦੇਣ ਦੀ। ਅਤੇ ਇਹ ਸਾਰਾ ਹੀ ਰਿਸਪੋਂਸੀਬਲ ਹੈ ਇਹ ਡਿਪਾਰਟਮੈਂਟ IMT, ਸਕੂਲ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਗਾ। ਇਸ ਗੱਲ ਕਰਕੇ ਕਈ ਆਪਣੇ ਵੀਰ ਬੜੇ ਕਾਹਲੇ ਪੈ ਜਾਂਦੇ ਆ ਵੀ ਜਦੋਂ ਆਪਣੀ ਕੈਮ ਕੰਪਲੀਟ ਕੋਰਸ ਹੋ ਗਿਆ, ਉਹਨਾਂ ਨੂੰ ਇਹ ਹੁੰਦਾ ਛੇਤੀ ਛੇਤੀ ਇਗਜ਼ਾਮ ਹੋ ਕੰਪਲੀਟ ਹੋ ਜਾਵੇ, ਕਿਉਂਕਿ ਜਿਹੜਾ ਕੋਰਸ ਆ ਨਾ ਇਹ ਹੈਗਾ ਵੀ ਆਪਣਾ ਥੋੜ੍ਹਾ ਜਿਹਾ ਹੈਕਟਿਕ ਜਿਹਾ, ਕਿਉਂਕਿ ਕਾਫੀ ਦਿਨ ਲੱਗ ਜਾਂਦੇ ਆ ਅਤੇ ਬੰਦੇ ਨੂੰ ਬਹਿਣਾ ਪੈਂਦਾ। ਚਾਹੇ ਤੁਸੀਂ ਪਾਰਟ ਟਾਈਮ ਲਾ ਲਓ, ਚਾਹੇ ਤੁਸੀਂ ਲਾ ਲਓ ਫੁੱਲ ਟਾਈਮ, ਬੰਦਾ ਨਾ ਥੱਕ ਜਾਂਦਾ, ਕਿਉਂਕਿ ਬੰਦੇ ਨੂੰ ਹੁੰਦਾ ਯਾਰ ਛੇਤੀ ਮੁੱਕੇ। ਜਦੋਂ ਛੇਤੀ ਮੁੱਕ ਜਾਂਦਾ ਤਾਂ ਬੰਦੇ ਦੀ ਤਿਆਰੀ ਹੋਈ ਹੁੰਦੀ ਹੈ ਕੁਸ਼ਚਨਾਂ ਦੀ, ਅਤੇ ਸਾਰਾ ਤੁਹਾਨੂੰ ਸਟੈਪ ਬਾਏ ਸਟੈਪ ਦੱਸਦੇ, ਕਾਹਲੀ ਨਾ ਪਾਓ ਤੁਸੀਂ। ਕੀ ਖਿਆਲ ਆ ਗੋਪੀ, ਕੀ ਖਿਆਲ ਆ? ਤੁਹਾਨੂੰ ਅੱਜ ਸਾਰਾ ਬਰੀਫਲੀ ਇੰਨਾ ਕੁ ਦੱਸਣਾ ਨਾ ਵੀ ਤੁਹਾਡੇ ਖਾਨਿਆਂ 'ਚ ਪੈ ਜਾਵੇ ਵੀ ਕੈਮ ਕਹਿੰਦੇ ਕਿਹਨੂੰ। ਅਤੇ ਆਪਣਾ ਮੈਂ ਜਿੱਦਾਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਜਦੋਂ ਕੋਰਸ ਜਿਹੜਾ ਹੈ ਥੋੜ੍ਹਾ ਪ੍ਰੋਲੋਂਗ ਲੰਬਾ ਖਿੱਚ ਹੋ ਜਾਂਦਾ, ਬੰਦਾ ਉੱਦਾਂ ਹੀ ਥੱਕਿਆ ਹੁੰਦਾ ਅਤੇ ਬਾਕੀ ਬੰਦੇ ਦੀ ਤਿਆਰੀ ਹੋ ਜਾਂਦੀ ਹੈ ਅਤੇ ਬੰਦਾ ਕਹਿੰਦਾ ਛੇਤੀ ਛੇਤੀ ਹੋ ਗਿਆ ਨਾ। ਇਗਜ਼ਾਮ ਬੁੱਕ ਹੁੰਦਾ ਇੱਦਾਂ ਆ ਵੀ ਜਦੋਂ IMT ਸਕੂਲ ਇਨਫੋਰਮ ਕਰਦੀ ਹੈ ਵੀ ਇਹ ਬੰਦਾ ਜਿਹੜਾ ਆ ਇਹਦਾ ਜਿਹੜਾ ਆਪਣਾ ਅਪੋਇੰਟਮੈਂਟ ਦਾ ਜਿਹੜਾ ਵਾਗਾ ਜਿਹਨੂੰ ਕਹਿੰਦੇ ਆ ਨਾ ਉਹ ਖੁੱਲ੍ਹ ਜਾਂਦਾ ਆ। ਉਹ ਬੈਚ ਵਾਈਜ਼ ਦਿੰਦੇ, ਜਿੰਨੇ ਬੰਦਿਆਂ ਨੇ ਇੱਕ ਬੈਚ ਦੇ ਵਿੱਚ ਕਲਾਸ ਕੰਪਲੀਟ ਕੀਤੀ ਹੁੰਦੀ ਆ ਉਹ ਇਕੱਠਾ ਹੀ ਉਹਨਾਂ ਦਾ ਬੈਚ ਦਾ ਨਾਮ ਜਿਹੜਾ ਆ ਡਿਸਪਲੇ ਹੋ ਜਾਂਦਾ ਵੀ ਹਾਂ ਵੀ ਇਹ ਬੰਦਾ ਇਗਜ਼ਾਮ ਬੁੱਕ ਕਰ ਸਕਦਾ, ਠੀਕ ਹੈ ਜੀ, ਇਹ ਅਵੇਲੇਬਲ ਆ। ਅਤੇ ਫਿਰ ਤੁਸੀਂ ਆਪਣੇ ਹਿਸਾਬ ਨਾਲ ਜਿੱਥੇ ਮਰਜ਼ੀ ਲੈ ਸਕਦੇ ਆ, ਪੂਰੇ ਪੁਰਤਗਾਲ ਦੇ ਵਿੱਚ ਜਿਹੜੀ ਮਰਜ਼ੀ ਸਟੇਟ ਦੇ ਵਿੱਚ ਤੁਸੀਂ ਬੁੱਕ ਕਰ ਸਕਦੇ ਆ। ਅਤੇ ਤੁਸੀਂ ਸਕੂਲ ਸਕੂਲ ਇਹਦੇ ਵਿੱਚ ਤੁਹਾਡੀ ਹੈਲਪ ਕਰਦਾ। ਇੱਕ ਡਿਪਾਰਟਮੈਂਟ ਹੈਗਾ ਸੈਂਟਰੋ ਦੇ ਫੁਰਮਾਸਾਓ, ਜਿਹੜਾ ਕਿ ਤੁਸੀਂ ਫੋਨ ਵੀ ਲੈ ਸਕਦੇ ਆ ਸਕੂਲ ਤੋਂ ਉਹਨਾਂ ਦਾ। ਉਹ ਡਿਪਾਰਟਮੈਂਟ ਜਿਹੜਾ ਰਿਸਪੋਂਸੀਬਲ ਹੁੰਦਾ ਆ ਤੁਹਾਡੀ ਹੈਲਪ ਕਰਨ ਲਈ, ਉਹੀ ਰਿਸਪੋਂਸੀਬਲ ਹੁੰਦਾ ਆ ਤੁਹਾਡਾ ਇਗਜ਼ਾਮ ਨੂੰ ਬੁੱਕ ਕਰਨ ਲਈ। ਇਗਜ਼ਾਮ ਦੇ ਜਿਹੜੇ 100 ਯੂਰੋ ਫੀਸ ਵੱਖਰੀ ਹੁੰਦੀ ਆ, ਠੀਕ ਹੈ ਜੀ। ਇਹ ਤੁਸੀਂ ਹੁਣ ਦੇਖ ਸਕਦੇ ਆ, ਤੁਸੀਂ ਜੇ ਮੰਨ ਲਓ ਵੀ ਛੇਤੀ ਬੁੱਕ ਕਰਨਾ ਚਾਹੁੰਦੇ ਆ, ਜੇ ਮੰਨ ਲਓ ਹੋਰ ਕਿਸੇ ਸਟੇਟ 'ਚ ਤੁਹਾਨੂੰ ਛੇਤੀ ਮਿਲਦਾ ਆ, ਹਾਂਜੀ, ਜੇ ਤੁਹਾਨੂੰ ਲਿਸਬਨ ਦੇ ਵਿੱਚ ਮਹੀਨੇ ਬਾਅਦ 'ਚ ਮਿਲਦਾ ਅਤੇ ਤੁਸੀਂ ਹੋਰ ਸਟੇਟ 'ਚ ਜਾਂਦੇ ਉੱਥੇ ਤੁਹਾਨੂੰ ਛੇਤੀ ਮਿਲਦਾ, ਹੈ ਨਾ, ਹਫ਼ਤੇ ਬਾਅਦ ਦਾ ਮਿਲਦਾ, ਤੁਸੀਂ ਡਿਪੈਂਡ ਕਰਦਾ ਤੁਹਾਡੇ ਆਪਣੇ 'ਤੇ, ਤੁਸੀਂ ਜੇ ਲੈਣਾ ਚਾਹੁੰਦੇ ਲੈ ਸਕਦੇ ਆ। ਪਰ ਜਿਹੜਾ ਡਿਪਾਰਟਮੈਂਟ ਹੈ ਸੈਂਤਰੋ ਦੇ ਫੁਰਮਾਸਾਓ ਆ, ਨਾ ਕਿ ਤੁਹਾਡਾ ਸਕੂਲ ਜੀ, ਸਕੂਲ ਦਾ ਕੰਮ ਆ ਤੁਹਾਨੂੰ ਟ੍ਰੇਨਿੰਗ ਦੇਣੀ, ਤੁਹਾਡਾ ਕੋਰਸ ਕੰਪਲੀਟ ਕਰਾਉਣਾ ਅਤੇ IMT ਦਫ਼ਤਰ ਨੂੰ ਇਨਫੋਰਮ ਕਰਨਾ। ਉਸ ਤੋਂ ਬਾਅਦ 'ਚ ਚੱਲ ਜਾਂਦਾ ਆ ਤੁਹਾਡਾ ਸੈਂਤਰੋ ਦੇ ਫੁਰਮਾਸਾਓ ਤੱਕ, ਅਤੇ ਉਹੀ ਤੁਹਾਨੂੰ ਫੋਨ ਕਰਕੇ ਤੋਂ ਇਨਫੋਰਮ ਕਰਦਾ ਆ। ਅਤੇ ਬਾਕੀ ਦੇਖੋ ਜੀ, ਇਗਜ਼ਾਮ ਤੋਂ ਬਾਅਦ 'ਚ ਤੁਸੀਂ ਪੜ੍ਹ ਲਿਆ ਅਤੇ ਪੜ੍ਹਨ ਦੇ ਲਈ ਤੁਹਾਨੂੰ ਦੱਸ ਦਿੱਤਾ ਵੀ ਜਿਹੜੀ ਆਪਣੀ ਤੁਸੀਂ PDF ਜਿਹੜੀ ਆਪਣਾ ਕੀ ਉਹਨੂੰ ਕਹਿੰਦੇ ਆ ਇੰਪੋਰਟੈਂਟ ਕੁਸ਼ਚਨ ਦਾ ਆਪਾਂ ਬਣਾਇਆ ਹੋਇਆ ਮਟੀਰੀਅਲ ਉਹ ਤੁਸੀਂ ਪੜ੍ਹ ਸਕਦੇ ਆ। ਉਹਦਾ ਟੈਸਟ ਕਰਨ ਦਾ ਤੁਸੀਂ ਕਿੱਦਾਂ ਟੈਸਟ ਕਰ ਸਕਦੇ, ਜਿੱਦਾਂ ਹੁਣ ਉਹਦੇ ਵਿੱਚ ਤਾਂ ਸੀਗੀ ਐਪਲੀਕੇਸ਼ਨ ਸੀ ਦੇ ਵਿੱਚ, ਹੈ ਨਾ, ਸੀ ਦੇ ਵਿੱਚ ਸੀਗੀ ਐਪਲੀਕੇਸ਼ਨ ਅਤੇ ਇੱਕ ਸੀਗੀ ਵੈਬਸਾਈਟ ਬੋਂਕੁੰਦ ਤੌਰ। ਅਤੇ ਇਹਦੇ ਵਿੱਚ ਐਪਲੀਕੇਸ਼ਨ ਵੀ ਹੈਗੀ ਆ ਪਰ ਉਹ ਥੋੜ੍ਹੀ ਉਹ ਪੇਡ ਆ, ਹਰੇਕ ਐਪਲੀਕੇਸ਼ਨ ਇਹਦੇ ਵਿੱਚ ਪੇਡ ਆ।
ਹੋ ਸਕਦਾ ਐਂਡਰੋਇਡ ਦੇ ਵਿੱਚ ਹੋਵੇ ਆਪਣੀ ਫ੍ਰੀ, ਪਰ ਆਪਣੇ ਐਪਲ ਦੇ ਵਿੱਚ ਪੇਡ ਆ ਸਾਰੀਆਂ ਐਪਲੀਕੇਸ਼ਨਸ। ਉਹਦੇ ਨਾਲੋਂ ਮੈਂ ਤੁਹਾਨੂੰ ਇੱਕ ਸੁਜੈਸਟ ਕਰੂੰਗਾ, ਵੈਬਸਾਈਟ ਆ, ਉਹਦਾ ਨਾਮ ਹੈਗਾ ਸੁਗਰੋਂਸਾ ਰੋਡੋਵੇਰੀਆ। ਅਤੇ ਉਸ ਵੈਬਸਾਈਟ 'ਤੇ ਜਾ ਕੇ ਤੁਸੀਂ ਪੇ ਕਰ ਸਕਦੇ ਹੋ, ਇਹ ਵੀ ਪੇਡ ਆ, 15 ਯੂਰੋ ਲੱਗਦੇ ਇਹਦੇ। ਉਹਦੇ 'ਤੇ ਤੁਸੀਂ ਆਪਣਾ ਜਿੱਥੇ ਮਰਜ਼ੀ ਤੁਰੇ ਫਿਰਦੇ ਆਪਣਾ ਵੈਬਸਾਈਟ 'ਤੇ ਜਾ ਕੇ ਤੁਸੀਂ ਆਪਣਾ ਟੈਸਟ ਦੇ ਸਕਦੇ ਆ। ਅਤੇ ਟੈਸਟ ਦੇਣ ਤੋਂ ਪਹਿਲਾਂ ਮੈਂ ਤਾਂ ਇਹੀ ਕਹੂੰਗਾ, ਤੁਸੀਂ ਉਸ PDF ਦੀ ਤਿਆਰੀ ਕਰੋ, ਉਹਨੂੰ ਯਾਦ ਕਰੋ, ਹੈ ਨਾ। ਜਦੋਂ ਇੱਕ ਵਾਰੀ ਤੁਸੀਂ ਰੀਡ ਕਰ ਲਏ ਵਧੀਆ ਤਰੀਕੇ ਨਾਲ, ਤੁਹਾਨੂੰ ਲੱਗਦਾ ਵੀ ਹਾਂ ਵੀ ਯਾਰ ਹੁਣ ਰਿਪੀਟ ਹੋਣ ਲੱਗ ਪਏ ਮੇਰੇ ਦਿਮਾਗ ਦੇ ਵਿੱਚ, ਇਹ ਤਾਂ ਪਹਿਲਾਂ ਹੀ ਆਂਸਰ ਆਉਣ ਲੱਗ ਪਿਆ, ਹੈ ਨਾ, ਤਾਂ ਫਿਰ ਤੁਸੀਂ ਕੀ ਕਰ ਸਕਦੇ ਆ, ਤੁਸੀਂ ਉਹਨੂੰ ਆਪਣਾ ਵੈਬਸਾਈਟ ਨੂੰ ਕਰ ਸਕਦੇ ਆ ਆਪਣਾ ਸਬਸਕ੍ਰਾਈਬ। ਸਬਸਕ੍ਰਾਈਬ ਕਰਨ ਤੋਂ ਬਾਅਦ ਤੁਸੀਂ 15 ਯੂਰੋ ਪੇ ਕਰਦੇ ਆ, ਅਤੇ ਉਸ ਤੋਂ ਬਾਅਦ ਤੁਸੀਂ ਮਹੀਨੇ ਦੇ ਲਈ ਤੁਹਾਨੂੰ ਉਹ ਕਰ ਦਿੰਦਾ ਅਲਾਓ, ਤੁਸੀਂ ਉਹਦਾ ਔਨਲਾਈਨ ਜਿੱਦਾਂ ਟੈਸਟ ਪ੍ਰੈਕਟਿਸ ਕਰ ਸਕਦੇ ਆ। ਠੀਕ ਹੈ ਜੀ, ਇਹ ਹੈਗਾ ਔਨਲਾਈਨ ਆਪਸ਼ਨ। ਅਤੇ ਦੂਜਾ ਹੈਗਾ ਆਪਣਾ USB। USB ਨੂੰ ਤੁਸੀਂ ਵਨ ਟਾਈਮ, ਇਹ ਦੇਖੋ ਜੀ ਆਪਣੀ ਪਰਚੇਜ਼ ਆ, ਇਹਦੀ ਕੋਈ ਸਬਸਕ੍ਰਿਪਸ਼ਨ ਨਹੀਂ ਗੀ ਮੰਥਲੀ, ਪਰ ਇਹਦੇ ਲਈ ਤੁਹਾਨੂੰ ਲੈਪਟੋਪ ਦੀ ਲੋੜ ਪੈਣੀ ਹੈ। ਲੈਪਟੋਪ ਤੋਂ ਬਿਨਾਂ ਤੁਸੀਂ ਨਹੀਂ ਯੂਜ਼ ਕਰ ਸਕਦੇ। ਅਤੇ ਇਹ ਵੀ ਸੇਮ ਵੈਬਸਾਈਟ ਤੋਂ ਜਾ ਕੇ ਤੁਸੀਂ ਔਡਰ ਕਰ ਸਕਦੇ ਆ। ਐਡਰੈਸ ਦੇ ਕੇ ਤੁਸੀਂ ਇਹਨੂੰ ਪਰਚੇਜ਼ ਕਰਨ ਤੋਂ ਬਾਅਦ ਤੁਹਾਡੇ ਐਡਰੈਸ 'ਤੇ ਇਹ ਬਾਏ ਪੋਸਟ ਆ ਜਾਂਦੀ ਹੈ। ਇਹ ਹੁਣ ਤੁਸੀਂ ਦੋ ਆਪਸ਼ਨ ਆ, ਦੋਨਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਵਧੀਆ ਲੱਗਦਾ ਹੋਊਗਾ ਤੁਸੀਂ ਉਹ ਚੂਜ਼ ਕਰ ਸਕਦੇ ਹੋ। ਬਾਕੀ ਐਂਡਰੋਇਡ ਵਾਲੇ ਤੁਸੀਂ ਉੱਦਾਂ ਕੈਮ ਪਾ ਕੇ ਤੁਸੀਂ ਦੇਖ ਸਕਦੇ ਹੋ ਕਿਹੜੀ ਤੁਹਾਨੂੰ ਐਪਲੀਕੇਸ਼ਨ ਮੂਹਰੇ ਆਉਂਦੀ ਆ, ਜਿਹੜੀ ਵੀ ਆਉਂਦੀ ਹੋਵੇ ਤੁਸੀਂ ਉਹ ਦੇਖ ਲਓ। ਜੇ ਤਾਂ ਇਹ ਫ੍ਰੀ ਸਬਸਕ੍ਰਿਪਸ਼ਨ ਆ ਵੀ ਤੁਸੀਂ ਯੂਜ਼ ਕਰ ਲਓ, ਨਹੀਂ ਤਾਂ ਵੈਬਸਾਈਟ ਜਾਂ ਫਿਰ USB ਲਓ। ਠੀਕ ਹੈ ਜੀ, ਇਹ ਆਪਸ਼ਨ ਹੋ ਗਿਆ, ਤੁਸੀਂ ਕਿੱਦਾਂ ਤਿਆਰੀ ਕਰ ਸਕਦੇ ਹੋ। ਬਾਕੀ ਇਹਨੂੰ ਕਰਨ ਤੋਂ ਬਾਅਦ 'ਚ ਹੁੰਦਾ ਕੀ ਆ, ਕਿੱਦਾਂ ਪਤਾ ਲੱਗਦਾ ਵੀ ਇਹ ਤੁਹਾਡੀ ਕੰਪਲੀਟ ਹੋ ਗਈ, ਜਦੋਂ ਪਾਸ ਹੁੰਦੇ ਹਾਂ ਪਾਸ ਹੋਣ ਤੋਂ ਬਾਅਦ 'ਚ ਕੀ ਕਰਨਾ ਚਾਹੀਦਾ। ਦੇਖੋ, ਪਾਸ ਹੋਣ ਤੋਂ ਬਾਅਦ ਜਿਹੜਾ ਸਟੈਪ ਉਹ ਇਹ ਆ ਵੀ ਤੁਹਾਨੂੰ ਸਬਮਿਟ ਕਰਨੇ ਪੈਂਦੇ 30 ਯੂਰੋ IMT ਦਫ਼ਤਰ ਦੇ ਵਿੱਚ ਦੁਬਾਰਾ ਫਿਰ। ਉਸ ਤੋਂ ਬਾਅਦ ਜਦੋਂ ਤੁਸੀਂ ਪੈਸੇ ਦਿੰਦੇ ਆ, ਤੁਹਾਡੇ 3 ਹਫ਼ਤਿਆਂ ਦੇ ਵਿੱਚ ਆ ਜਾਂਦਾ ਲਾਇਸੈਂਸ ਦੁਬਾਰਾ ਬਣ ਕੇ, ਇੱਕ ਹੋਰ ਨਵਾਂ ਲਾਇਸੈਂਸ। ਅਤੇ ਉਹ ਪਤਾ ਕਿੱਦਾਂ ਲੱਗਦਾ ਵੀ ਇਹ ਜਿਹੜਾ ਅਪਲਾਈ ਹੋ ਗਿਆ ਕਿ ਨਹੀਂ ਹੋਇਆ, ਤੁਸੀਂ ਜਿਹੜਾ ਜਦੋਂ ਤੁਸੀਂ ਬੈਕ ਸਾਈਡ ਦੇਖਦੇ ਆ ਲਾਇਸੈਂਸ ਦੀ, ਉਹਦੇ ਟਰੈਕਟਰ ਟ੍ਰੇਲਰ ਅਤੇ ਟਰੈਕਟਰ ਜਿਹੜਾ ਆਪਣਾ CC1 CE1 ਅਤੇ CE, ਇਹਦੇ ਪਿੱਛੇ ਕੋਡ 95 ਜਿਹੜਾ ਕੋਡ ਲਿਖਿਆ ਆ ਜਾਂਦਾ ਹੈ, ਜਿਹਦਾ ਮਤਲਬ ਹੈ ਕਿ ਤੁਸੀਂ ਪ੍ਰੋਫੈਸ਼ਨਲ ਡਰਾਈਵਰ ਬਣ ਚੁੱਕੇ ਆ, ਤੁਸੀਂ ਕੁਆਲੀਫਾਈਡ ਹੋ ਗਏ ਆ, ਤੁਸੀਂ ਟੈਸਟ ਪਾਸ ਕਰ ਲਿਆ, ਤੁਸੀਂ ਇਹਦੇ ਨਾਲ ਤੁਸੀਂ ਕਿਸੇ ਵੀ ਕੰਪਨੀ ਦੇ ਵਿੱਚ ਇੰਟਰਨੈਸ਼ਨਲ ਕੰਮ ਯੂਰਪ ਦੇ ਵਿੱਚ ਕਰ ਸਕਦੇ ਹੋ। ਠੀਕ ਹੈ ਜੀ, ਅਤੇ ਮੇਰੀ ਜਾਨ ਸਕੂਲ ਮੈਂ ਕਿਹੜਾ ਪ੍ਰੈਫਰ ਕਰੂੰਗਾ ਤੁਹਾਨੂੰ, ਮੈਂ ਇਹ ਪ੍ਰੈਫਰ ਕਰਦਾ ਰੈਡੀਕਲ ਸਕੂਲ, ਉੱਥੇ ਤੁਸੀਂ ਜਾ ਕੇ ਪਤਾ ਕਰ ਸਕਦੇ ਆ ਲਿਸਬਨ ਦੇ ਵਿੱਚ। ਅਤੇ ਇੱਕ ਸਕੂਲ ਹੈਗਾ ਆਪਣਾ ਸੁਬਰੋਂਸਾ ਮੈਕਸਿਮਾ, ਮੈਂ ਖੁਦ ਉੱਥੇ ਕੀਤਾ ਸੀਗਾ, ਅਤੇ ਉਹ ਵੀ ਲਿਸਬਨ ਦੇ ਵਿੱਚ ਆ। ਤੁਸੀਂ ਉਹਦਾ ਉਹਦੀਆਂ ਬ੍ਰਾਂਚਾਂ ਸਾਰੇ ਪੁਰਤਗਾਲ ਦੇ ਵਿੱਚ ਆ, ਤੁਸੀਂ ਵੈਬਸਾਈਟ 'ਤੇ ਜਾ ਕੇ ਦੇਖ ਸਕਦੇ ਆ, ਜਿਹੜਾ ਤੁਹਾਨੂੰ ਲਾਗੇ ਪੈਂਦਾ ਹੋਊਗਾ ਤੁਸੀਂ ਉੱਥੇ ਪੁੱਛ ਸਕਦੇ ਆ। ਹੋਰ ਉੱਦਾਂ ਜਿਹੜਾ ਵੀ ਸਕੂਲ ਆ ਜਿਹੜਾ ਤੁਹਾਡੇ ਲਾਗੇ ਡਰਾਈਵਿੰਗ ਸਕੂਲ ਹੋਵੇ ਉੱਥੇ ਪੁੱਛ ਸਕਦੇ ਆ, ਉਹ ਤੁਹਾਨੂੰ ਹੋਰ ਕਿਸੇ ਸਕੂਲ 'ਚ ਵੀ ਰੈਫਰ ਕਰ ਸਕਦੇ ਜਿਹੜਾ ਉਹਨਾਂ ਦੀ ਨੌਲੇਜ ਦੇ ਵਿੱਚ ਹੋਵੇ। ਠੀਕ ਹੈ ਜੀ, ਅਤੇ ਅੱਜ ਦੀ ਵੀਡੀਓ ਇੰਨੀ ਕੀ ਸੀਗੀ ਜੀ ਕੈਮ ਦੇ ਬਾਰੇ। ਉਮੀਦ ਕਰਦਾ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਹੈ ਦਿੱਤੀ ਸਮਝ ਲੱਗ ਗਈ ਹੋਊਗੀ, ਅਤੇ ਤੁਹਾਡੇ ਇਸ ਇਨਫੋਰਮੇਸ਼ਨ ਦੇ ਨਾਲ ਕੁਛ ਫਾਇਦਾ ਹੋਇਆ ਹੋਊਗਾ। ਜੇ ਤੁਹਾਨੂੰ ਲੱਗਦਾ ਵੀਡੀਓ ਵਧੀਆ ਬਣੀ ਹੈ ਤਾਂ ਮੇਰੀ ਜਾਨ ਸ਼ੇਅਰ ਕਰੋ ਇਹਨੂੰ, ਅਤੇ ਅੰਗੂਠਾ ਦੱਬੋ ਲਾਈਕ ਵਾਲਾ ਜੀ।
ਤੇ ਬਾਕੀ ਮੇਰੀ ਜਾਨ ਸਬਸਕ੍ਰਾਈਬ ਕਰੋ ਚੈਨਲ ਨੂੰ, ਘੰਟੀ ਵੀ ਦੱਬੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਆਵੇ ਨਵੀਂ ਵੀਡੀਓ ਦਾ, ਅਤੇ ਮੇਰੇ ਵੀਰ ਸ਼ੇਅਰ ਕਰੋ ਚੈਨਲ ਨੂੰ ਵੀ ਅਤੇ ਸਬਸਕ੍ਰਾਈਬ ਕਰੋ, ਅਤੇ ਮਿਲਦੇ ਹਾਂ ਤੁਹਾਨੂੰ ਚਟਪਟਾ ਜਿਹਾ ਹੋਰ ਲੈ ਕੇ ਸਮਾਨ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਤੇ ਜਿਉਂਦੇ ਵਾਸਤੇ ਰਹੋ ਜੀ।